ਜਿਹੜਾ ਕਰੋਨਾ ਵਾਇਰਸ ਦੀ ਤੁਸੀਂ ਸਕੂਲਾਂ ਨੂੰ ਇੰਸਟਰਕਸ਼ਨਸ ਦਿੱਤੀਆਂ ਨੇ ਜੀ ਕੀ ਹੈਗਾ ਜੀ ਉਹ? ਜਿਸ ਤਰ੍ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਕਰੋਨਾ ਵਾਇਰਸ ਬੜਾ ਗੰਭੀਰ ਮਸਲਾ ਬਣਿਆ ਹੋਇਆ ਹੈ ਕਿ ਇਸ ਲਈ ਵਿਦਿਆਰਥੀਆਂ ਦੀ ਸਿਹਤ ਨੂੰ ਦੇਖਦੇ ਹੋਏ ਇੱਕ ਲੈਟਰ ਇਸ਼ੂ ਕੀਤੀ ਗਈ ਹੈ ਸਾਰੇ ਸਕੂਲਸ ਨੂੰ ਕਿ ਬੱਚਿਆਂ ਨੂੰ ਇਸ ਦੀ ਅਵੇਅਰਨੈਸ ਦੇਣ, ਇਸ ਦੇ ਬਚਾਓ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈਗਾ ਉਸ ਦੇ ਰਿਗਾਰਡਿੰਗ ਕਿਹਾ ਗਿਆ। ਮਾਰਨਿੰਗ ਅਸੈਂਬਲੀ 'ਚ ਬੱਚਿਆਂ ਨੂੰ ਦੱਸਿਆ ਜਾਏ ਅਤੇ ਨਾਲ ਦੀ ਨਾਲ ਇਹ ਕਿਹਾ ਗਿਆ ਕਿ ਜੇ ਕੋਈ ਵਿਦਿਆਰਥੀ ਜਿਹਦੇ ਵਿੱਚ ਇਹ ਲੱਛਣ ਆਉਂਦੇ ਨੇ ਤਾਂ ਉਸ ਨੂੰ ਬਿਨਾਂ ਮੈਡੀਕਲ ਤੋਂ 1 ਹਫ਼ਤੇ ਤੱਕ ਦੀ ਛੁੱਟੀ ਦਿੱਤੀ ਜਾਏ ਅਤੇ ਨੀਅਰ ਬਾਏ ਜਿਹੜੇ ਵੀ ਸਾਡੇ ਹੈਲਥ ਸੈਂਟਰ ਨੇ ਅਤੇ ਉਹਨਾਂ ਨੂੰ ਜ਼ਰੂਰ ਕੰਟੈਕਟ ਕੀਤਾ ਜਾਏ। ਵਿਭਾਗ ਵੱਲੋਂ ਤੁਹਾਨੂੰ ਦਿਸ਼ਾ ਨਿਰਦੇਸ਼ ਜਿਹੜੇ ਇੱਦਾਂ ਦੇ ਆਏ ਨੇ ਸਾਰੇ ਸਕੂਲਾਂ ਨੇ ਜਾਰੀ ਕੀਤੇ ਜੀ ਅਤੇ ਆਪਣੇ ਆਪ ਵੀ ਜਿਸ ਤਰ੍ਹਾਂ ਕਿ ਜੋ ਵੀ ਕਿਉਂਕਿ ਵਿਭਾਗ ਵੱਲੋਂ ਹੈ ਕਿ ਅਸੀਂ ਬੱਚਿਆਂ ਨੂੰ ਹੈਲਥ ਨੂੰ ਲੈ ਕੇ ਸੰਜੀਦਾ ਹੈਗੇ ਹਾਂ ਅਤੇ ਐਗਜ਼ਾਮ ਡੇਜ਼ ਵੀ ਨੇ ਅਤੇ ਬੱਚਿਆਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਜਿਸ ਤਰ੍ਹਾਂ ਕਿ ਕੋਈ ਵੀ ਜਿਸ ਤਰ੍ਹਾਂ ਕਿ ਗਰਮੀਆਂ ਦੇ ਵਿੱਚ ਮਲੇਰੀਆ ਦਾ ਹੋ ਜਾਂਦਾ ਹੈ, ਡੇਂਗੂ ਦਾ ਹੋ ਜਾਂਦਾ, ਸਮੇਂ ਸਿਰ ਵਿਦਿਆਰਥੀਆਂ ਨੂੰ ਇਸ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਨੇ, ਅਵੇਅਰਨੈਸ ਦਿੱਤੀ ਜਾਂਦੀ ਹੈ ਤਾਂ ਕਿ ਸਾਡੇ ਬੱਚੇ ਹੈਲਦੀ ਰਹਿਣ ਅਤੇ ਅੱਛਾ ਪੜ੍ਹਨ। ਜਿਵੇਂ ਜੇ ਕੋਈ ਨਿੱਜੀ ਸਕੂਲ ਚੀਜ਼ ਨੂੰ ਨਹੀਂ ਆਉਂਦਾ ਫਿਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਵੀ ਹੋਵੇ? ਹੈਲਥ ਨੂੰ ਲੈ ਕੇ ਮੇਰਾ ਖਿਆਲ ਨਹੀਂ ਕਿ ਨਹੀਂ ਹੈ ਜੇ ਹੈ ਤਾਂ ਦੈਨ ਅਸੀਂ ਵਿਭਾਗ ਨੂੰ ਲਿਖਦੇ ਹਾਂ ਜੋ ਵੀ ਹਦਾਇਤਾਂ ਹੁੰਦੀਆਂ ਨੇ ਕਿਉਂਕਿ ਜਿਹੜੇ ਨਿੱਜੀ ਸਕੂਲ ਨੇ ਪੰਜਾਬ ਦੇ ਵਿੱਚ ਆ ਉਹਨਾਂ ਨੂੰ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੂੰ ਮੰਨਣਾ ਪੈਂਦਾ, ਮੰਨਣਾ ਚਾਹੀਦਾ ਵੀ ਹੈ। ਕੋਈ ਇਸਲਾਮ ਏਰੀਆ ਦੇ ਵਿੱਚ ਸਕੂਲ ਨੇ ਖਾਸ ਕਰ ਉੱਥੇ ਜ਼ਿਆਦਾਤਰ ਇਹੋ ਜਿਹੀ ਪ੍ਰੋਬਲਮਸ ਕ੍ਰੀਏਟ ਹੋ ਸਕਦੀ ਉਹਨਾਂ ਵਾਸਤੇ ਕਿੱਦਾਂ ਦੀ ਗਾਈਡੈਂਸ ਜਾਂ ਜਾਗਰੂਕਤਾ ਅਭਿਆਨ ਉੱਥੇ ਵੀ ਚੱਲਦੇ ਨੇ ਕਿਉਂਕਿ ਸਾਡੇ ਟੀਚਰਸ ਬੜੇ ਸੰਜੀਦਾ ਨੇ, ਪ੍ਰਿੰਸੀਪਲਸ ਬਹੁਤ ਸਾਡੇ ਮਿਹਨਤੀ ਨੇ ਅਤੇ ਹਰ ਇੱਕ ਥਾਂ 'ਤੇ ਚਾਹੇ ਉਹ ਸਲਮ ਏਰੀਆ ਹੈ, ਚਾਹੇ ਉਹ ਰਿਮੋਟ ਏਰੀਆ ਹੈ, ਚਾਹੇ ਉਹ ਸਿਟੀ ਦੇ ਸਕੂਲਸ ਨੇ, ਸਾਰੇ ਸਾਡੇ ਲਈ ਸਾਡੇ ਬੱਚੇ ਸਾਡੀ ਪ੍ਰਾਇੋਰਟੀ ਨੇ। ਅਤੇ ਮੈਮ ਪ੍ਰਾਇਮਰੀ ਅਤੇ ਸੈਕੰਡਰੀ ਦੋਵਾਂ ਲਈ ਹੋਇਆ ਜਾਂ ਸਿਰਫ ਜ਼ਿਆਦਾ ਬੱਚਿਆਂ ਲਈ ਸਾਰੀ ਕਲਾਸਾਂ ਲਈ ਹੈ? ਬਿਲਕੁਲ ਜੀ। ਜੇ ਮੈਮ 1 ਹਫ਼ਤੇ ਵਿੱਚ ਨਹੀਂ ਠੀਕ ਹੁੰਦੇ ਤਾਂ ਉਹ ਜ਼ਿਆਦਾ ਦੇਰ ਦੀ ਵੀ ਛੁੱਟੀ ਲੈਣ? ਹਾਂ ਬਿਲਕੁਲ ਜੀ, ਬਿਲਕੁਲ। ਥੈਂਕ ਯੂ।